बिस्मिल्लाहिर्रहमानिर्रहीम। अस्सलामुअलैकुम दोस्तों, उम्मीद है सब दोस्त सब भाई सब व्यूवर खैरियत नाल होवे। दोस्तों मैं इमरान असलम वड़ाए, तुसी देख रहे हो अपना मवेशी मंडी टीवी। दोस्तों आज तुहाडे वास्ते दो मझां लैके आया, एक पहलन छोटी दी वीडियो है, चवाई दी वीडियो है उंज वी खां दे, एक दूजन छोटी माशाल्लाह दोवें मझां चंगीआं, दोवां कुछ चंगा दुध, कीमतां भी दसां दे, इहनां दी डिटेल भी दसां दे सारा, ठीक है दोस्तों। दोस्तों यह मझां खलियां ने सेठ नज़र मुहम्मद दे डेरे ते, साढ़े नाल ही होंगे, साढ़े डेरे ते नहीं होंगे डेरे ते। सानू दोस्तों इतना मझां का शौक नहीं है, सेठ साहब नूं मझां दा ज़्यादा सत शौक है, वो लेंदे रहिंदे कई बार ना मझां। ए दोस्तों पहले झोटी है, पहला सुबह सूई तकरीबन इनू 10 दिहाड़े हो गए सूई होनी, तो दो झोटी को चंगा पुट्ठा चंगा सू, अड्डी चंगी सू, कद काट चंगा सू, चवाई भी तुहानू विखाने छोटी की, चवाई चैक करो, फिर दूजी मझ जे उहदी भी चवाई तुहानू चैक करने, वह भी देखो दोस्तों माशाल्लाह चवाई मझां दोवां दी चंगी, मझां दोवें चंगीआं ने, कीमतां भी तुहानू दसने दोस्तों। दोस्तों यह पहलन छोटी है, पहला सुबह सूई है, ये मगर कट्टा तो तकरीबन 10 दिन हो गए सूई में, तो दुध माशाला झोटी को दुध चंगा, फिर चवा चंगा झोटी का, साउ सील बड़ा सोहना जानवर, कद काठ हली है, हड्डी हली वै छोटी है माशाला, जवान भी कुछ थके हमेशा धक्के मारता फिर, तो साउ है जानवर नहीं, तो दोस्तों मझां इन तप्फे नहीं खादिया, बड़ी घट मझां जड़िया तप्फे खान, अल्लाह पाक की जिंदगी करे सेहत करे जी, जेड़ा ले नसीबा चो जी। दोस्तों माशाल्लाह झोटी चंगी झोटी कद बोताली, बाकी जेड़ा दोस्त लेना चाहे ख्वाहिशमंद हो अपना दो दिन उठ जाए दिहाड़ दो दो टाइम त्रै टाइम अपनी चो के तसली करके पास करके ले, ठीक है। सेठ नगर को खलिया नहीं, बाकी लेना देना कोई टेंशन नहीं, उस जिम्मेदार तो थन वेखो माए दी, धार वेखो चवाई वेखो माशाल्लाह, बड़ी मोटी धार चंगी धार झोटी की। दोस्तों जी तुसी कीमत दे बारे भी सोच रहे हो जी, डिमांड किन्नी है? दोस्तों डिमांड तो झोटी की करनी हो तो 2.5 लाख रुपया, लेकिन झोटी दोस्तों 2,30,000 की लग जाएगी, ठीक है। लोकेशन जी है ज़िला सरगोधा, थाना जावरियाँ, चक हयातपुरे, बेरा इंटरचेंज सालम इंटरचेंज के नज़दीक है। नंबर दोस्तों दिते हुए ने स्क्रीन पर, हाजी साहब दे कोशिश करो वट्सअप से ईमो से राबता कर लियो, हाजी साहब तो लाते नहीं सन, कहते सन कि मझां दा इन्ने फोन आने पुत्र, तो मैं तो अगे कोशिश बड़ी करना कि बंदे नाराज ना हो के फोन चुकन दे, वट्सएप ईमो से राबता कर लो, मैं इंशाल्लाह रीप्ले जरूर करांगा, ठीक है। दोस्तों डिस्क्रिप्शन भी नंबर दिते होंगे, वट्सएप दोनों नंबर पर वे ईमो भी है, पहला सुबह झूठी सूई माशाल्लाह दोस्तों, धार वेखो सू चवाई वेखो सू, 2,30,000 रुपया कीमत है, मगर झोटी तो कट्ट है सोहना जानवर है, कोई वंगा नहीं कोई कुछ नहीं, कोई झोटी जिमें दिल पिछो वो आराम सुकून ना, घर रखने वाली जानवर है, साउथ सी जानवर है माशाल्लाह माशाल्लाह, अल्लाह पाक की जिंदगी करे। दोस्तों एक और झोटी है, उदी एंड दे वीडियो लाई है चवाई दी, उदी भी तुहानू डिटेल दसने आ, उदी भी मुकम्मल तफसील देंगे इंशाल्लाह। तो बाकी दोस्तों अपनी पूरी कोशिश है तुहाडे वास्ते अच्छे तो अच्छे जानवर लैके आवीए, तुहानू अच्छे तो अच्छे जानवर विखाइए। दो तीन दिन दोस्तों महरम ने, तो इन्हां कोनी ने हाजी होरां जाना किरे, तो इंशाल्लाह दो चार दिन तो माल फिर माल लैके आन दे, लैन दे बाहर निकलन दे, इंशाल्लाह तुहाडे वास्ते जिस तरह का जिस बंदे नूं जानवर चाहिए मिले दा इंशाल्लाह हाजी होरां नाल राबता कर लिया करो, क्योंकि हाजी होरी ज़्यादा तो बाहर निकल दे, ते उन्हां नूं किस तरह का जानवर चाहिए उस तरह का जानवर खरीद लैंदे ने। जिहड़ा मसला अगे उन्हां दे जानवर आंदा रहिंदा वे, मैं वछियां दा वी कहा साहब नूं, वछियां बहुत दोस्त कहिंदे ने कि आई साहब वछी को चंगी लभे ते ले लिया करो, नहीं लेंदे। अगले दिन एक वछी वेखी ने, अज भी गए सन लेकिन बंदा नहीं मिलया, वछी चंगी माशाल्लाह बहुत प्यारी वछी,
ਇਹਦੀ ਆਈ ਸਾਹਿਬ ਨੇ ਤਸਵੀਰਾਂ ਹੀ ਭੇਜੀਆਂ ਸਨ। ਮੈਂ ਕਿਹਾ ਆਈ ਸਾਹਿਬ ਵੱਛੀ ਚੰਗੀ, ਵੇਖੋ ਪੁੱਛੋ ਨਾ, ਲੈ ਲਓ ਜੈਰ ਲੱਭੇ ਤਾਂ ਵੱਛੀ ਕੋਈ ਚੰਗੀ ਲੱਭੇ ਲਾ ਕੇ, ਜੇ ਲੱਗੇ ਜਿੱਧਰ ਵੀ ਆਓ ਜਾਓ ਫਾਰਮ ਮੇਂ ਜਾਓ ਵੇਖੋ ਜਿਹੜੀ ਵੱਛੀ ਚੰਗੀ ਲੱਭੇ ਲੀ ਲਓ। ਬਾਕੀ ਦੋਸਤੋ ਆਪਣੀ ਪੂਰੀ ਕੋਸ਼ਿਸ਼ ਤਾਂ ਕਰਨੇ ਹਾਂ ਕਿ ਸਭ ਜਾਨਵਰਾਂ ਦੀ ਵੀਡੀਓ ਅਪਲੋਡ ਕਰ ਸਕੀਏ, ਇਨਸ਼ਾਅੱਲਾ ਇਨਸ਼ਾਅੱਲਾ ਕਰਦੇ ਵੀ ਪਏ ਹਾਂ। ਸਿਰਫ ਇੱਕ ਦੋ ਗਾਂ ਜਿਹੜੀ ਹੁਣ ਆਈ ਹੈ ਉਹ ਡੇਰੇ 'ਤੇ ਆਈ ਕੋਈ ਨਹੀਂ ਦੋਸਤੋ, ਉਧਰ ਦੇ ਪੁੱਤਰ ਦੀ। ਫਿਰ ਮੇਰਾ ਇੱਕ ਦੋਸਤ ਇੱਕ ਭਾਈ ਖਾਨ ਮੁਹੰਮਦ ਖਾਨ ਯਕੀਨ ਨਾ ਕਮੈਂਟ ਕੀਤੇ ਸਨ ਅਤੇ ਮੈਂ ਜਵਾਬ ਨਹੀਂ ਦੇ ਸਕਿਆ, ਵਿਹਲਾ ਨਹੀਂ ਸਰ। ਮੈਂ ਕਿਹਾ ਚਲੋ ਰੀਪਲੇ ਕਰਾਂਦਾ, ਉਹਨੂੰ ਇਤਨਾ ਮੈਂ ਮੈਸੇਜ ਕਰ ਦਿੱਤਾ ਸੀ ਕਿ ਮੈਂ ਵਿਹਲਾ ਹੋ ਕੇ ਤੁਹਾਨੂੰ ਮੁਕੰਮਲ ਰੀਪਲੇ ਕਰਾਂਦਾ। ਭਾਈ ਉਹਦੀ ਕਹਿੰਦੇ ਪਏ ਸਨ ਕਿ ਤੁਸੀਂ ਮੰਡੀ ਤੋਂ ਜਾਨਵਰ ਵੇਚ ਕੇ ਅਤੇ ਲਾ ਦਿੰਦੇ ਹੋ, ਮੰਡੀ ਤੋਂ ਜਾਨਵਰ ਵੇਚ ਕੇ ਅਤੇ ਲਾ ਦਿੰਦੇ ਹੋ ਆਪਣੇ ਡੇਰੇ ਤੋਂ। ਮੰਡੀ ਤੋਂ ਜਾਨਵਰ ਵੇਚ ਕੇ ਮੇਰਾ ਭਰਾ ਸੀ ਆਪਣੇ ਡੇਰੇ ਤੋਂ ਕਿਵੇਂ ਲਾਉਣਾ ਮਾਲ, ਸਾਡੇ ਡੇਰੇ 'ਤੇ ਹੁੰਦਾ ਅਤੇ ਅਪਲੋਡ ਕਰਦੇ ਹਾਂ। ਹਾਲੀ ਸਾਰਾ ਮਾਲ ਬਾਹਰੋਂ ਵੀ ਲੈਂਦੇ ਹਾਂ, ਬਾਹਰੋਂ ਵੀ ਦਿੰਦੇ ਹਾਂ ਮਾਲ, ਕੋਈ ਸਾਰਾ ਮਾਲ ਡੇਰੇ 'ਤੇ ਨਹੀਂ ਆਉਂਦਾ। ਹੁਣ ਆਜੀ ਸਾਹਿਬ ਨੇ ਜਿਹੜਾ ਡੇਰੇ 'ਤੇ ਮਾਲ ਹੋਵੇ, ਬੰਦੇ ਛੰਦੇ ਹੁੰਦੇ ਨੇ, ਜੀ ਹੁੰਦੇ ਨੇ, ਵੀਡੀਓ ਸ਼ੀਡੀਓ ਬਣਾ ਲੈਂਦੇ ਨੇ, ਕੁਝ ਬੰਦੇ ਕਿਸੇ ਡੰਗਰ ਫੜ ਲਿਆ, ਕਿਸੇ ਲੱਦ ਲਿਆ, ਅਤੇ ਬਾਹਰ ਨਹੀਂ ਇੰਨਾ ਬਣ ਸਕਦੀ ਵੀਡੀਓ। ਅਤੇ ਹੁਣ ਬਾਹਰ ਵੀ ਗੁਜਰਾਂ ਵਾਲੇ ਗਾਂ ਗਈ ਹੈ, ਉਸ ਤੋਂ ਇਲਾਵਾ 4-5 ਗਾਂ ਗਈਆਂ, ਨਹੀਂ ਵੀਡੀਓ ਬਣਨੀ ਸਾਰੀ। ਹੁਣ ਇਹ ਜਿਹੜੀ ਲਾਹੌਰ ਗਾਂ ਗਈ ਉਹ ਡਰਾਈਵਰ ਨੇ ਵੀਡੀਓ ਬਣਾਈ ਹੈ, ਜਾਂ ਉੱਥੇ ਉਹਨਾਂ ਦੇ ਘਰ ਦੀ ਵੀਡੀਓ ਬਣੀ ਹੈ ਜਿੱਥੇ ਗਾਂ ਸੂਈ ਹੈ, ਸਾਡੇ ਡੇਰੇ ਦੀ ਬਣੀ ਨਹੀਂ ਵੀਡੀਓ। ਅਤੇ ਲੇਕਿਨ ਜਿੱਥੇ ਅਪੜੀ ਉੱਥੇ ਫਿਰ ਡਰਾਈਵਰ ਨੇ ਪਾਸ ਕਰਾਈ ਅਤੇ ਉਹਨੇ ਵੀਡੀਓ, ਹੁਣ ਮੈਂ ਕਿਹਾ ਸੀ ਵੀਡੀਓ ਸੈਂਡ ਕਰੀ ਮੈਨੂੰ, ਠੀਕ ਹੈ, ਉਹਨੇ ਕਰ ਦਿੱਤੀ। ਕੋਸ਼ਿਸ਼ ਪੇ ਕਰਨੇ ਆ ਦੋਸਤੋ, ਹੁਣ ਦਿੰਦੇ ਹਾਂ ਅਤੇ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਕਿ ਜਾਨਵਰ ਪਹੁੰਚੇ, ਡਰਾਈਵਰਾਂ ਨੂੰ ਵੀ ਕਹਿੰਦੇ ਪਿਆ ਉੱਥੇ ਜਾਓ ਵੀਡੀਓ ਬਣਾਓ, ਬੰਦੇ ਨੂੰ ਤਸੱਲੀ ਕਰਾ ਕੇ, ਚੈੱਕ ਕਰਾ ਕੇ, ਪਾਸ ਕਰਾ ਕੇ ਸਾਨੂੰ ਵੀਡੀਓ ਭੇਜ ਦਿਓ ਕਿ ਸਾਨੂੰ ਪਤਾ ਹੋਵੇ ਕਿ ਜਾਨਵਰ ਖੈਰ ਖਰੀਦ ਪਹੁੰਚ ਗਿਆ ਜੀ। ਜਾਨਦਾਰ ਚੀਜ਼ਾਂ ਨੇ ਸਾਰੀ ਚੀਜ਼ਾਂ ਦੋਸਤੋ, ਅਤੇ ਬਾਅਦ ਵਿੱਚ ਗਿੱਲੇ ਸ਼ਿਕਵੇ ਲਾਮੇ ਜਿਹੜੇ ਹੁੰਦੇ ਨਾ, ਉਹ ਭੈੜੇ ਨੇ, ਉਹ ਮਾੜੇ ਨੇ ਦੋਸਤੋ। ਜਿਸ ਬੰਦੇ ਨੇ ਕੰਮ ਖਰਾ ਕਰਨਾ ਚਾਹੁੰਦਾ ਹੋਵੇ ਉਹ ਕੋਸ਼ਿਸ਼ ਕਰਦਾ ਕਿ ਮੈਂ ਉਸੂਲਾਂ ਨਾਲ ਚੱਲਾਂ। ਸਾਡੀ ਪੂਰੀ ਕੋਸ਼ਿਸ਼ ਹੈ ਦੋਸਤੋ ਆਪਣੀ, ਇਨਸ਼ਾਅੱਲਾ ਇਨਸ਼ਾਅੱਲਾ, ਬਾਕੀ ਇਨਸ਼ਾਅੱਲਾ ਅੱਲਾਹ ਪਾਕ ਬਿਹਤਰ ਕਰੇ ਤਾਂ ਦੋਸਤੋ ਦੁਆ ਗੋਵਾਂ। ਅਤੇ ਉਹ ਭਾਈ ਹੋਰਾਂ ਨੂੰ ਮੈਂ ਮੈਸੇਜ ਤਿਆਰ ਦੇਣਾ ਚਾਹੁੰਦਾ, ਭਾਈ ਹੋਰ ਵੀ ਕੰਮ ਮੇਰਾ ਖਿਆਲ ਸ਼ੁਰੂ ਕਰਨਾ ਚਾਹੁੰਦਾ। ਭਾਈ ਜੀ ਕੋਈ ਮਸਲਾ ਨਹੀਂ, ਸਾਡੀ ਕੋਲ ਜਿਹੜੀ ਤੁਸੀਂ ਹੈਲਪ ਲੈਣੀ ਹੋਵੇ ਅਸੀਂ ਹਾਜ਼ਰ ਹਾਂ। ਤੁਸੀਂ ਹਾਈ ਸਾਹਿਬ ਦੇ ਡੇਰੇ 'ਤੇ ਜਾਓ, ਹਾਈ ਸਾਹਿਬ ਨਾਲ ਮੁਲਾਕਾਤ ਕਰੋ, ਉਹਨਾਂ ਨਾਲ ਗੱਪ ਸੱਪ ਲਓ, ਠੀਕ ਹੈ। ਮਾਲ ਹਾਈ ਸਾਹਿਬ ਖੁਦ ਲੈਂਦੇ ਨੇ, ਨਾਲ ਹੋਰ ਵੀ ਬੰਦੇ ਨੇ, ਉਹ ਵੀ ਮਾਲ ਲੈ ਕੇ ਦਿੰਦੇ ਨੇ, ਮਾਲ ਦੱਸਦੇ ਨੇ ਫਲਾਣੀ ਜਗ੍ਹਾ ਖੱਲੇ ਆ, ਫਿਰ ਜਿੱਥੋਂ ਮਾਲ ਲੈਂਦੇ ਨੇ ਉੱਥੇ ਨੰਬਰ ਵਗੈਰਾ ਦਿੰਦੇ ਨੇ ਆਪਣਾ, ਫਿਰ ਬੰਦੇ ਜਿਹੜੇ ਨੇ ਨੱਚਦੇ ਨੇ, ਕਾਫੀ ਲੋਕ ਨੇ ਦੱਸਦੇ ਨੇ ਇਮਰਾਨ ਭਾਈ ਅਸੀਂ ਜਾਨਵਰ ਦੇਣਾ, ਠੀਕ ਹੈ। ਸਾਡੇ ਜਿਹੜੇ ਨਜ਼ਦੀਕ ਹੁੰਦਾ ਵੇ, ਅਲੀ ਹਾਜੀ ਹੋਰਾਂ ਮੈਨੂੰ ਬੜੀ ਵਾਰੀ ਆਖਿਆ ਵੇ ਕਿ ਵੀਡੀਓ 'ਚ ਦੱਸ ਦਿਆ ਕਰ, ਜਿਹੜਾ ਸਰਗੋਧੇ ਦੇ ਨਜ਼ਦੀਕ ਨਜ਼ਦੀਕ ਜਾਨਵਰ ਜਿਹਨੇ ਵੇਚਣਾ ਹੋਵੇ, ਮੱਝ ਹੋਵੇ, ਗਾਂ ਹੋਵੇ ਚੰਗੀ, ਉਹ ਰਾਬਤਾ ਕਰੇ ਸਾਨੂੰ ਦੱਸੇ, ਅਸੀਂ ਆਪ ਵੇਖਾਂਗੇ। ਜਾਨਵਰ ਆ ਕੇ ਪਸੰਦ ਹੋਇਆ ਸੀ, ਪੇਮੈਂਟ ਨੈੱਟ ਕੈਸ਼ ਦਿਆਂ ਦੇ ਜਾਨਵਰ ਲੈ ਲਾਂਗੇ। ਮੈਨੂੰ ਨਹੀਂ ਯਾਦ ਰਹਿੰਦਾ, ਮੈਂ ਅੱਜ ਇੱਕ ਮੈਸੇਜ ਵੀ ਦੇ ਰਿਹਾ, ਜਿਹੜੇ ਸਾਡੇ ਦੋਸਤ ਨਜ਼ਦੀਕ ਨੇ, ਸਰਗੋਧਾ, ਪੇਰਾ, ਪਲਵਾਲ, ਦਲਾਣੀ, ਸਰਗੋਧੇ ਦੇ ਨਜ਼ਦੀਕ ਬਹੁਤ ਸੇ ਚੱਕ ਨੇ, ਕਿਸੇ ਕੋਈ ਵੀ ਜਾਨਵਰ ਦੇਣਾ ਹੋਇਆ ਵੇਚਣਾ ਹੋਇਆ ਮੈਨੂੰ ਵੀਡੀਓ ਤਸਵੀਰਾਂ ਉਹਦੀ ਡਿਟੇਲ ਭੇਜ ਦਿਆ ਕਰੋ, ਜੇ ਸਾਡੇ ਮਤਲਬ ਦਾ ਹੋਇਆ, ਸਾਡੀ ਤੁਹਾਡੀ ਕੋਈ ਕੀਮਤ ਨਜ਼ਦੀਕ ਹੋਈ, ਠੀਕ ਹੈ। ਕਈ ਦੋਸਤ ਹੁੰਦੇ ਨੇ ਜਾਨਵਰ ਲੱਖ ਦਾ ਚਾਰ ਮਹੀਨੇ ਨੇ ਜਿੱਥੇ ਫਸਦੇ, ਤੇ ਮੁਨਾਸਬ ਮੁਨਾਸਬ ਗੱਲ ਹੋਈ, ਕੋਈ ਸਮਝ ਆਉਂਦੀ ਹੋਈ ਤਾਂ ਇਨਸ਼ਾਅੱਲਾ ਅੱਜ ਫਿਰ ਮੈਂ ਕਹਿਣਾ ਚਾਹਾਂਗਾ, ਜਿਹੜੇ ਨਜ਼ਦੀਕ ਦੋਸਤ ਭਾਈ ਨੇ ਫਿਰ ਜਾਨਵਰ ਫਰੋਖ ਕਰਨਾ ਚਾਹੁੰਦੇ ਹੋਣ ਆਪਣਾ, ਮੈਨੂੰ ਵੀਡੀਓ ਤਸਵੀਰਾਂ ਵਟਸਐਪ ਭੇਜਦੀਆਂ ਪਰ ਹਾਜੀ ਉਹਦੀ ਜਾ ਕੇ ਚੈੱਕ ਕਰ ਲੈਂਦੇ, ਵੱਛੀ ਹੋਵੇ, ਗਾਂ ਹੋਵੇ, ਮੱਝ ਹੋਵੇ, ਚੰਗੀ ਚੀਜ਼ ਹੋਵੇ ਭੇਜ ਛੱਡਿਆ ਕਰੋ ਇਨਸ਼ਾਅੱਲਾ। ਜਾਨਵਰ ਅੱਛਾ ਹੋਵੇ ਤਾਂ 2000 ਤੁਹਾਨੂੰ ਦੂਜਿਆਂ ਨਾਲ ਵੱਧ ਇਨਸ਼ਾਅੱਲਾ ਦੇਵਾਂਗੇ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਅੱਛਾ ਤੋਂ ਅੱਛਾ ਜਾਨਵਰ ਖਰੀਦੀਏ। ਬਾਕੀ ਦੋਸਤੋ ਇੱਕ ਹੈ ਝੋਟੀ, ਮਾਸ਼ਾਅੱਲਾ ਬਹੁਤ ਪਿਆਰੀ, ਦੁੱਧ ਚੰਗਾ ਸੂ, ਇਸ ਬਿਲਕੁਲ ਸਜਰੀ ਸੂਈ ਵਾਲੀ, 4-5 ਦਿਨਾਂ ਦੀ, ਅਤੇ ਦੁੱਧ ਇਹਦੇ ਕੋਲ ਵੀ ਚੰਗਾ, ਦੁੱਧ ਥੱਲੇ ਵਾਲੀ 70 ਕੋਲ ਵੀ। ਅਤੇ ਦੋਸਤੋ ਇਹਦੇ ਮਗਰ ਵੀ ਕੱਟਾ ਵੇ, ਦੂਜਾ ਸੂਆ ਇਹ ਸੂਈ ਹੈ, ਪਹਿਲੇ ਅੱਗੇ ਤੁਹਾਨੂੰ ਝੋਟੀ ਵਿਖਾਈ ਹੈ, ਉਹ ਪਹਿਲਾ ਸੂਆ ਸੂਈ, ਇਹ ਦੂਜਾ ਸੂਆ ਸੂਈ ਹੈ ਦੋਸਤੋ। ਦੋਸਤੋ ਇਹ ਜਿਹੜੀ ਝੋਟੀ ਹੈ ਇਹ ਤੁਹਾਨੂੰ 2,20,000 ਦੀ ਲੱਭ ਜਾਏਗੀ, ਮਾਸ਼ਾਅੱਲਾ ਮਾਸ਼ਾਅੱਲਾ, ਬਹੁਤ ਆਲਾ ਵੇ, ਬਹੁਤ ਆਲਾ ਝੋਟੀ ਹੈ ਇਹਦੀ ਦੋਸਤੋ। ਨਾ ਟਰਾ ਫਰਾ ਕੇ ਕੋਈ ਨਹੀਂ ਵੀਡੀਓ ਮੈਨੂੰ ਭੇਜੀ,
ਅਤੇ ਜੇ ਵੀਡੀਓ ਹੋਰ ਕਿਸੇ ਨੂੰ ਚਾਹੀਦੀ ਹੋਈਆਂ ਕੱਲ੍ਹ ਕੋਸ਼ਿਸ਼ ਕਰਾਂਗਾ, ਅੱਜ ਹੀ ਉਹਨਾਂ ਨੂੰ ਮੈਂ ਕਹਾਂਗਾ ਅਤੇ ਬਣਾ ਦੇਣ ਦੇ ਅਤੇ ਭੇਜ ਦਿਆਂਗਾ, ਨਹੀਂ ਤਾਂ ਇਹਦੇ 'ਤੇ ਗੁਜ਼ਾਰਾ ਕਰਿਓ। ਬਾਕੀ ਜਾ ਕੇ ਖੁਦ ਦੇਖ ਲਓ, ਚੈੱਕ ਕਰ ਲਿਓ, ਪਸੰਦ ਕਰ ਲਿਓ, ਜਾ ਕੇ ਆਪਣੀ ਚਵਾਈ ਕਰ ਲਿਓ, ਥਾਣ ਛਾਣ ਚੈੱਕ ਕਰ ਲਿਓ, ਮਾਸ਼ਾਅੱਲਾ ਇਨਸ਼ਾਅੱਲਾ ਕੋਈ ਫਰਕ ਨਹੀਂ ਹੋਣ ਲੱਗਾ। ਦੋਸਤੋ ਅਗਲੀ ਪਹਿਲਾਂ ਝੋਟੀ ਸਾਹਿਬ ਜਿਹੜੀ ਸਭ ਤੋਂ ਪਹਿਲੇ ਵੀਡੀਓ ਲੱਗੀ, ਪਹਿਲਾਂ ਸੁਬਹਾ ਸੂਈ ਹੈ ਮਗਰ ਕੱਟਾ ਸੂ, 2,30,000 ਦੀ ਕੀਮਤ ਹੈ ਮੁਕਤਸਰ ਜੀ। ਇਹ ਝੋਟੀ ਦੋਸਤੋ ਦੂਜਾ ਸੁਬਹਾ ਸੂਈ ਹੈ ਮਗਰ ਇਹਦੇ ਵੀ ਕੱਟਾ 2,20,000 ਦੀ ਕੀਮਤ ਹੈ। ਮਾਸ਼ਾਅੱਲਾ ਦੋਸਤੋ ਚੰਗਾ ਝੋਟੀਆਂ ਕੋਲ ਦੋਵੇਂ ਸਾਊ ਸੀ ਨੇ, ਕੋਈ ਵੰਗੇ ਕੋਈ ਜੋਟ ਕਿਸੇ ਚੀਜ਼ ਦੀ ਲੋੜ ਨਹੀਂ। ਦੋਸਤੋ ਇਹਦੇ ਤੋਂ ਇਲਾਵਾ ਕੋਈ ਗੱਲਬਾਤ ਤੁਸੀਂ ਪੁੱਛਣੀ ਹੋਵੇ, ਦੱਸਣੀ ਹੋਵੇ ਕਿਸੇ ਕਿਰਾਏ ਭਾੜੇ ਦੇ ਮੁਤਲਕ, ਅਤੇ ਇਨਸ਼ਾਅੱਲਾ ਕਾਰਗੋ ਦਾ ਪੂਰਾ ਨਿਜ਼ਾਮ ਹੈ ਦੋਸਤੋ। ਗੱਡੀਆਂ ਸਾਡੇ ਇਲਾਕੇ ਦੀਆਂ ਬਹੁਤ ਨੇ, ਜਿੱਥੇ ਜਿਹੜਾ ਦੋਸਤ ਜਗ੍ਹਾ ਜਿਸ ਜਗ੍ਹਾ ਕਿਹਦਾ ਉੱਥੇ ਮੱਝਾਂ ਪਹੁੰਚਾ ਦਿਆਂਗੇ ਇਨਸ਼ਾਅੱਲਾ। ਬਾਕੀ ਅੱਲਾ ਪਾਕ ਖੈਰ ਕਰੇ ਦੋਸਤੋ। ਬਾਕੀ ਦੋਸਤੋ ਪੇਮੈਂਟ ਦਾ ਲੈਣ ਦੇਣ, ਕਾਫੀ ਦੋਸਤ ਪੁੱਛਦੇ ਨੇ ਕਿ ਪੇਮੈਂਟ ਕਿਸ ਤਰ੍ਹਾਂ ਕਰਾਉਣੀ ਹੁੰਦੀ, ਕੀ ਕਰਨਾ। ਦੋਸਤੋ ਉਹਦੇ 2-3 ਤਰੀਕੇ ਨੇ। ਇੱਕ ਤਾਂ ਖੁਦ ਜਾਓ, ਪੇਮੈਂਟ ਲੈ ਜਾਓ, ਉੱਥੇ ਨਗਦ ਦਿਓ, ਜਾਨਵਰ ਪਾਸ ਕਰੋ, ਤਸੱਲੀ ਕਰੋ, ਖਰੀਦ ਲਓ। ਦੂਸਰਾ ਤਰੀਕਾ ਕਿ ਤੁਸੀਂ ਆਪਣੀ ਗੱਡੀ ਭੇਜ ਦਿਓ, ਆਪਣਾ ਨਾਲ ਬੰਦਾ ਭੇਜ ਦਿਓ ਜੀ, ਜਾ ਕੇ ਜਾਨਵਰ ਪਾਸ ਕਰੇ, ਤਸੱਲੀ ਕਰੇ, ਪੇਮੈਂਟ ਦੇ ਆਪਣੀ ਲੈ ਆਓ। ਜੇ ਇਹ ਦੋਵੇਂ ਨਾ ਕਰ ਸਕੋ, ਹਾਜੀ ਹੋਰਾਂ ਨੂੰ ਪੇਮੈਂਟ ਆਨਲਾਈਨ ਕਰਾ ਦਿਓ, ਹਾਜੀ ਹੋਰੀ ਗੱਡੀ 'ਤੇ ਗਾਂ ਹੋਵੇ ਮੱਝ ਹੋਵੇ ਲਦਾ ਕੇ ਭੇਜ ਦਿੰਦੇ, ਤੁਹਾਡੇ ਘਰ ਪਹੁੰਚੇ, ਆਪਣੀ ਤਸੱਲੀ ਕਰ ਲਓ, ਠੀਕ ਹੈ। ਥਾਣੇ ਛਾਣ ਚੈੱਕ ਕਰ ਲਓ, ਪਾਸ ਹੋਵੇ ਠੀਕ ਹੈ, ਨਹੀਂ ਤਾਂ ਗੱਡੀ 'ਚ ਉਸੇ ਜਾ ਵਾਪਸ ਲਦਾ ਦਿਓ, ਠੀਕ ਹੈ। ਦੋਸਤੋ ਇਨਸ਼ਾਅੱਲਾ ਕਦੀ ਖੋਟਾ ਮਾੜਾ ਡੰਗਰ ਨਾ ਲਿਆ, ਨਾ ਨੈੱਟ 'ਤੇ ਅਪਲੋਡ ਕੀਤਾ, ਨਾ ਇਨਸ਼ਾਅੱਲਾ ਕਰਾਂਗੇ। ਉਮੀਦ ਹੈ ਤੁਹਾਨੂੰ ਅੱਗੇ ਵੀ ਜਾਨਵਰ ਵੀ ਪਸੰਦ ਆਉਂਦੇ ਹੋਣਗੇ। ਵੀਡੀਓ ਵੀ ਦੋਸਤੋ ਰਿਕੁਐਸਟ ਕਰੀ ਦੀ, ਵੀਡੀਓ ਲਾਈਕ ਕਰ ਛੱਡਿਆ ਕਰੋ, ਹੌਸਲਾ ਅਫਜ਼ਾਈ ਹੋ ਜਾਂਦੀ ਹੈ, ਇਹਦੇ ਨਾਲ ਮੇਰੀ ਵੀ ਹਾਜ਼ਰੀ ਹੋਣ ਦੀ ਵੀ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਆ ਕਿ ਅੱਛਾ ਕੰਮ ਕਰੀਏ, ਬਿਹਤਰ ਕਰੀਏ, ਬਿਹਤਰ ਤਰੀਕੇ ਨਾਲ ਕਰੀਏ। ਹੋਰ ਕੋਈ ਸਾਡੇ ਵਾਸਤੇ ਕੋਈ ਮੈਸੇਜ ਹੋਵੇ ਦੋਸਤੋ, ਪਲੀਜ਼ ਵਟਸਐਪ ਈਮੋ 'ਤੇ ਦੱਸ ਦਿਆ ਕਰੋ। ਅਤੇ ਇੱਕ ਗੱਲ ਜ਼ਰੂਰ ਕਹਾਂਗਾ ਦੋਸਤੋ, ਕਿ ਕਹਿੰਦੇ ਨੇ ਕਿ ਜਿਹਦੀ ਗਲਤੀ ਉਹਨੇ ਸੁਧਾਰਨੀ ਹੈ, ਅਤੇ ਕੋਸ਼ਿਸ਼ ਕਰੋ ਕਿ ਮੈਨੂੰ ਜਾਂ ਈਮੋ 'ਤੇ ਜਾਂ ਵਟਸਐਪ 'ਤੇ ਮੈਸੇਜ ਕਰ ਦਿਓ। ਹੁੰਦਾ ਇਨਸਾਨ ਇਹ ਗਲਤੀ ਵੀ ਕਰਦਾ ਹੈ, ਕਿਸੇ ਤਰ੍ਹਾਂ ਮਿਸਟੇਕ ਵੀ ਹੁੰਦੀ ਹੈ, ਕਿੱਥੋਂ ਬੰਦਾ ਗਲਤ ਵੀ ਹੁੰਦਾ ਕਿ ਇਮਰਾਨ ਭਾਈ ਜਾਂ ਇਹ ਗੱਲ ਹੈ, ਇਹ ਦਰੁਸਤ ਕਰ ਲਓ। ਬਾਕੀ ਸਭ ਦੋਸਤਾਂ ਦਾ ਬਹੁਤ ਸ਼ੁਕਰੀਆ, ਸਭ ਦੋਸਤ ਬਹੁਤ ਤਾਵਨ ਕਰਦੇ ਹੋ, ਕਾਫੀ ਦੋਸਤ ਹੋ ਅਤੇ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸ਼ੁਕਰੀਆ ਜੀ। ਖੁਸ਼ ਰਹੋ, ਜਿੰਦੇ ਵਸਦੇ ਰਹੋ ਜੀ, ਦੁਆਵਾਂ ਯਾਦ ਰੱਖਿਓ ਜੀ। ਮਾਸ਼ਾਅੱਲਾ ਦੋਵੇਂ ਮੱਝਾਂ ਚੰਗੀਆਂ ਦੋਸਤੋ। ਬਾਕੀ ਫਿਰ ਵੇਖ ਲਓ, ਆਪਣੀ ਤਸੱਲੀ ਕਰ ਲੈਣੀ, ਜਾ ਕੇ ਕਰ ਲੈਣੀ, ਇਨਸ਼ਾਅੱਲਾ ਨਾ ਉਨੀ ਵੀ ਹੈ ਨਾ ਹੋਣ ਲੱਗੀ। ਉਮੀਦ ਹੈ ਤੁਹਾਨੂੰ ਪਸੰਦ ਆਉਣ ਦੀ ਹੈ। ਮੈਂ ਫਿਰ ਡਿਟੇਲ ਇੱਕ ਵਾਰ ਦੋਵਾਂ ਦੀ ਦੱਸ ਦਿਆਂ, ਦੋਵੇਂ ਮੱਝਾਂ ਸੂਈਆਂ ਨੇ, ਦੋਵਾਂ ਮਗਰ ਦੋਸਤੋ ਕੱਟੇ ਨੇ। ਇੱਕ ਦੀ ਕੀਮਤ 2,30,000 ਹੈ, ਇੱਕ ਦੀ ਕੀਮਤ 2,20,000 ਹੈ। ਇੱਕ ਪਹਿਲਾ ਸੁਬਹਾ ਸੂਈ ਹੈ, ਇੱਕ ਦੂਸਰਾ ਸੁਬਹਾ ਸੂਈ ਹੈ। ਜਿਹੜੀ ਦੂਜਾ ਸੁਬਹਾ ਸੂਈ ਹੈ 2,20,000 ਹੈ, ਜਿਹੜੀ ਪਹਿਲਾ ਸੁਬਹਾ ਸੂਈ ਹੈ 2,30,000 ਹੈ। ਦੋਵਾਂ ਮਗਰ ਕੱਟੇ ਨੇ ਦੋਸਤੋ, ਦੁੱਧ ਦੋਵਾਂ ਥੱਲੇ ਚੰਗਾ ਦੁੱਧ ਹੈ, ਮਾਸ਼ਾਅੱਲਾ ਧਾਰ ਚੰਗੀ ਹੈ, ਚੁਆ ਚੰਗਾ, ਥਾਣ ਚੱਡੇ ਵਾਲੀ ਮੱਝਾਂ ਨੇ ਮਾਸ਼ਾਅੱਲਾ ਦੋਸਤੋ ਅਗਾਂ ਆਉਂਦੇ ਨੇ ਦੋਸਤੋ ਨਸੀਬ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਜੀ, ਲਾਈਕ ਕਰ ਛੱਡਿਓ। ਹੋਰ ਕੋਈ ਗੱਲਬਾਤ ਪੁੱਛਣੀ ਹੋਵੇ ਦੋਸਤੋ, ਵਟਸਐਪ ਈਮੋ 'ਤੇ ਰਾਬਤਾ ਕਰ ਲੈਣਾ। ਲੋਕੇਸ਼ਨ ਤੁਹਾਨੂੰ ਦੱਸ ਦਿੱਤੀ, ਜ਼ਿਲ੍ਹਾ ਸਰਗੋਧਾ, ਥਾਣਾ ਜਾਵਰੀਆਂ, ਚੱਕ ਹਯਾਤਪੁਰ, ਬੇਰਾ ਇੰਟਰਚੇਂਜ, ਸਾਲਮ ਇੰਟਰਚੇਂਜ ਦੇ ਬਿਲਕੁਲ ਅਸੀਂ ਨਜ਼ਦੀਕ ਹੀ ਹਾਂ। ਅਤੇ ਇਹ ਚਾਚੂ ਸੇਠ ਨਜ਼ਰ ਮੁਹੰਮਦ ਦੇ ਡੇਰੇ ਤਬੱਦੀਆਂ ਜੀ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਜੀ, ਅਗਲੀ ਵੀਡੀਓ ਤੋਂ ਇਜਾਜ਼ਤ ਚਾਹਾਂਗਾ। ਆਪਣਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ ਜੀ। ਫੀ ਮਾਣ ਲੱਗ।